ਸੋ ਆ ਵੀਡੀਓ ਨੂੰ ਆਪਣਾ ਫਰਜ਼ ਸਮਝਦੇ ਹੋਏ ਅੱਗੇ ਸ਼ੇਅਰ ਕਰ ਦਿਓ। ਆ ਜਿਹੜੇ ਦੋ ਨੌਜਵਾਨ ਤੁਸੀਂ ਵੇਖ ਰਹੇ ਹੋ ਇਹ ਪੰਜਾਬ ਦੇ ਨੌਜਵਾਨ ਹੈ ਤੇ ਇਹਨਾਂ ਤੇ ਇਲਜ਼ਾਮ ਇਹ ਲੱਗਿਆ ਕਿ ਇਹਨਾਂ ਦਾ ਜਿਹੜਾ ਕੋਈ ਏਜੰਟ ਸੀਗਾ ਉਹਨਾਂ ਦਾ ਕੋਈ ਕਤਲ ਕੁਤਲ ਹੋਇਆ ਤੇ ਉਹ ਮਾਮਲੇ ਦੇ ਵਿੱਚ ਇਹਨਾਂ ਦੋਹਾਂ ਨੂੰ ਫਾਂਸੀ ਦੀ ਸਜ਼ਾ ਹੋਈ ਹੈ। ਦੋਸਤੋ ਇਹਨਾਂ ਦੋਹਾਂ ਨੌਜਵਾਨਾਂ ਨੂੰ ਇੰਡੋਨੇਸ਼ੀਆ ਦੀ ਗਵਰਨਮੈਂਟ ਨੇ ਫੜਿਆ ਹੋਇਆ ਤੇ ਇਹਨਾਂ ਨੂੰ ਉੱਥੇ ਫਾਂਸੀ ਦੀ ਸਜ਼ਾ ਸੁਣਾਈ ਹੈ। ਇਹ ਨਹੀਂ ਪਤਾ ਕਿ ਇਹ ਮੁੰਡੇ ਹੈ ਕਿੱਥੋਂ ਦੇ, ਮਤਲਬ ਕਿਹੜੇ ਪਿੰਡ ਦੇ ਆ। इस करके वीडियो नूं वध तों वध शेयर कर दिओ तां कि इन्हां दे कोई परिवार का पता लगे ते इन्हां दा कोई परिवार अगे आवे तां कि इह दो जिहड़े मुंडे आ इन्हां दी जान बच सके, क्योंकि इन्हां दा कोई पता नहीं कि इह मुंडे किहड़े पिंड दे आ किहड़े शहर दे आ। ते इह खबर बस मिली है कि इह दो मुंडिआं नूं मतलब फांसी की सज़ा सुनाई जानी है थोड़े दिनों तक। इस करके साडा वी फर्ज बनता कि असीं अपने पंजाब दे नौजवानां नूं बचाईए, क्योंकि जे कोई एजेंट सीगा तां इन्हां नूं डौंकी दे जरिए लैके जा रिहा सी ਤੇ ਇੱਥੇ ਉਹਦਾ ਕਤਲ ਹੋਇਆ ਤੇ ਇਹ ਵਿਚਾਰੇ ਉੱਥੇ ਕੋਈ ਇੰਡੋਨੇਸ਼ੀਆ ਦੇ ਮਤਲਬ ਕੋਈ ਸੀਗੇ ਉੱਥੇ ਬਾਰਡਰਾਂ ਬੂਡਰਾਂ 'ਤੇ ਫੜ ਲਿਆ ਇਹਨਾਂ ਨੂੰ ਪੁਲਿਸ ਨੇ। ਪਰ ਇਹ ਮੁੰਡਿਆਂ ਨੂੰ ਕੋਈ ਕਸੂਰ ਦੱਸਿਆ ਜਾ ਰਿਹਾ ਵਿੱਚ, ਪਰ ਇਹ ਮੁੰਡਿਆਂ ਨੂੰ ਜਿਹੜੀ ਫਾਂਸੀ ਦੀ ਸਜ਼ਾ ਹੋ ਰਹੀ ਹੈ ਉਹ ਬਿਲਕੁਲ ਗਲਤ ਹੋ ਰਹੀ ਹੈ। ਜੇ ਇਹਨਾਂ ਦਾ ਕੋਈ ਹੱਥ ਵੀ ਹੈ ਤਾਂ ਕੋਈ ਉਹਨਾਂ ਦੀ ਬਣਦੀ ਸਜ਼ਾ ਹੋਣੀ ਚਾਹੀਦੀ ਹੈ, ਫਾਂਸੀ ਦੀ ਸਜ਼ਾ ਨਹੀਂ ਹੋਣੀ ਚਾਹੀਦੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਸਾਡੀ ਪੰਜਾਬ ਗਵਰਨਮੈਂਟ ਤੱਕ ਇਹ ਵੀਡੀਓ ਪਹੁੰਚਣੀ ਚਾਹੀਦੀ ਹੈ ਅਤੇ ਇਹ ਮੁੰਡਿਆਂ ਦਾ ਬਚਾਅ ਹੋ ਜੇ, ਹੋ ਸਕੇ ਪਰਮਾਤਮਾ ਕਰਕੇ ਮੁੰਡਿਆਂ ਦਾ ਬਚਾਅ ਹੋ ਜੇ। ਆਪਣਾ ਫਰਜ਼ ਸਮਝ ਕੇ ਵੀਡੀਓ ਨੂੰ ਅੱਗ ਵਾਂਗ ਸ਼ੇਅਰ ਕਰ ਦਿਓ।